अस्सलामुअलैकुम नाज़रीन, डबल एम न्यूज़ के साथ आपका मेज़बान सामी राजपूत आपकी खिदमत में हाजिर है और आप देख रहे हैं डबल एम न्यूज़। नाज़रीन, हमारे साथ पंजाब पुलिस के ऐसे नौजवान मौजूद हैं बल्कि कौम के हीरो मौजूद हैं जिनकी ड्यूटी ना तो किसी बड़े अफसर ने लगाई है और ना दुनिया के किसी शख्स ने लगाई है। उनकी ड्यूटी अल्लाह ताला की ज़ात ने खुद लगाई है और नाज़रीन किराम, अल्लाह ताला लाखों करोड़ों अरबों लोगों में से किसी एक को चुनते हैं ऐसी ड्यूटी के लिए। इरफान भाई की ड्यूटी ये है कि वो दूर दराज लाहौर के इलाकों में जाते हैं और जहाँ पर कुरान पाक के शहीद वरके या कुरान पाक रखे जाते हैं या लोग उनको तोड़ों में डालकर कई अनजान जगह पर छोड़ जाते हैं और इरफान भाई को पता चलता है तो वो यहाँ से अपने खर्चे पे बाइक पे जाते हैं और वहाँ से उन तोड़ों को इकट्ठा करके लेके आते हैं। नाज़रीन, उनके साथ क्या करते हैं, आए कौम के इन बेटे से, इन हीरो से ये पूछते हैं कि वो उन कुरान पाक को क्या कहते हैं। और जहाँ पर मैं इस समय मौजूद हूँ आप देख सकते हैं पीछे भी कुरान पाक पड़े हुए हैं और साइडों पे भी तोड़े पड़े हुए हैं। आए नाज़रीन, इरफान भाई की तरफ बढ़ते हैं और बाकी की तफसीलात जो है वो उनसे जानते हैं। अस्सलाम वालेकुम। जी वालेकुम सलाम। इरफान भाई कैसे हैं? अल्हम्दुलिल्लाह। इरफान भाई, पहले तो मेरे चैनल की तरफ से आपको बहुत सराहा जाता है और अल्लाह ताला ने आपको इसके लिए, क्योंकि अल्लाह ताला ने कहा है कि कुरान पाक का जिम्मा क्यामत तक मैं उठाऊंगा और बेशक उन्होंने वसीला आपको बनाया हुआ है, मुझे बताइए कैसा ये सिलसिला कैसे स्टार्ट कर दिया आप? जी सब तो पहले तो मैं अल्लाह पाक का शुक्र अदा करना कि मेरे को कम ला रहे हैं। उसके बाद मेरे उस्ताद मोहतरम हाफिज इमरान साहब, उन्होंने मेरी ड्यूटी लगाई। बेसिकली मैं एक रस्ते जो गुजर रहा सी ते कब्रिस्तान सी, उहदे नाल ना एक बोरा लटकया होया सी, ठीक है। मैं उत्थे गया ते बोरा च मैं खोल के नीचे उतार के ना मैं बोरे च देखा तो उहदे विच शहीद वर्ग सन, शहीद कुरान पाक सन, ठीक है। मैं देख के हैरान होया कि इन्हां दा इत्थे की काम है, ठीक है। वो उत्थे एक गोरकन खड़ा सी, मैं उन्हूं पुछया, वो कहिंदा भाई इत्थे अक्सरीयत लोग जिहड़ा है ना कब्रिस्तान दे विच या बोरा या गठरी रख जांदे ने या दरखत नाल टंग जांदे ने, कुराने पाक को किसी भी घर में पड़े हों तो उसने तोड़े में डाल के वहाँ पे छोड़ के चले जाते हैं, छोड़ के, या ज्यादातर अक्सरीय लोग दफन भी कर देते हैं, ठीक है। लेकिन अक्सरीयत लोग जो इस तरह रख जाते हैं, वो कहता फिर असं बाद इन्हों इतने दफनाने, लेकिन ना फिर मैं उतों बोरा लाया नाल, ठीक है। मैनू एक ना एक अजीब खिच जी पई, ठीक है। मैं अलहमदुल्ला उन्होंने अपने कमरे च लाया, ठीक है। आके उन्हों मैं देखा तो शहीद सपारे भी सन, शहीद वर्ग भी सन, ठीक है। उस तो बाद मेरे एक माइंड दे विच ना इस तरह मतलब ख्याल आया कि अल्हम्दुलिल्लाह अज तो बाद इंशाल्लाह जब तक जिंदगी है ना, ठीक है, मैं इंशाल्लाह कुरान पाक शहीद इन्हां दी हिफाजत इन्हां नूं मतलब इन्हां नूं सेव करदा रहूं। कि आपने इरफान भाई उस वाक्य को अपनी एक ड्यूटी, एक फर्ज समझ लिया? जी अल्हम्दुलिल्लाह सर। सोचा नहीं कि यार मुझे इस फर्ज से क्या मिलेगा? सर मैनू ना तो कोई मिलन की कोई इस तरह है, ठीक है, लेकिन अल्हम्दुलिल्लाह मैं सिर्फ अल्लाह पाक की रज़ा वास्ते कर रहा हूँ। बड़ी बात है। अच्छा इरफान भाई, दुनिया का फ़र्ज़ भी अदा कर रहे हैं और एक जन्नत भी कमा रहे हैं। दुनिया का फ़र्ज़ ये कि आपने ये यूनिफॉर्म पहना हुआ है, ये बड़ी मुश्किल से मिलता है, बड़ी मेहनत से मिलता है, ये कमाना पड़ता है, नहीं ये पैसों से नहीं खरीदा जाता। मुझे ये बताएं कि ये जो फ़र्ज़ दुनिया वाला है कितने घंटे इसकी ड्यूटी होती है? सर डेली तकरीबन 8 घंटे 10 घंटे जिन्नी भी ड्यूटी होवे, ठीक है। उस तो बाद तकरीबन मैं 4 to 5 घंटे इस काम नूं टाइम देना हुंदा डेली। अल्हम्दुलिल्लाह मैं मुख्तलिफ मस्जिद कब्रस्तान जिथे मैनूं कोई शहीद कुरान पाक मिलन या सपारे मिलन वर्क मिलन, ठीक है, मैं अल्हम्दुलिल्लाह उन्हें सेव करके अपने इत्थे दुकानां चलाया। अभी तक जब से आपने ये काम स्टार्ट किया है अभी तक कितने कुरान पाक ऐसे जो शहीद आपने यहाँ से उनको सही असल जगह पे पहुँचा दिया हो, कितने होंगे? अल्हम्दुलिल्लाह तकरीबन 3 साल तो असं काम कर रहे हैं, ठीक है। तकरीबन 3-3.5 लाख शहीद कुरान पाक जिहड़े ना असीं इकट्ठे कर चुके हैं रावलपिंडी। आप 3-3.5 लाख कुरान पाक उनको सेफ जगह पर पहुँचा दें? जी अल्हम्दुलिल्लाह। माशाल्लाह ये तो बहुत बड़ी बात है। अच्छा मुझे ये बताएं, ये जो दुकानें आपने ली हुई हैं, ये दुकानों और एक मुलाजम जो पुलिस का है 32-35 हज़ार की सैलरी है, वो अपना घर भी चलाता है, और इरफान भाई इनका किराया रेंट वगैरह वो कैसे आप मैनेज करते हैं? ये अल्हम्दुलिल्लाह स्टार्टिंग से भाई मैं बड़ी मुश्किल आई हैं, ठीक है। मैं पहले तो शॉप कोई नहीं दिता, ठीक है। मैं जेडे कमरे अपने रह रहा है ना मैं उत्थे रखी जा रहा, फिर मेरे को इजाफी होंगे गए, ठीक है। मैं तकरीबन 3-4 हफ्ते लोगों की मिन्नत की यार मैं ना शॉप दे दो, ठीक है। मैं शहीद कुरान पाक रखने, लेकिन कोई देता नहीं, कहें कि बड़ा साथ मामला, ठीक है।
ਲੇਕਿਨ ਅਲਹਮਦੁਲਿਲਾ ਭਾਈ ਦਾ ਸ਼ੁਕਰੀਆ ਅਦਾ ਕਰਨਾ ਜਿਹਨੇ ਮੈਨੂੰ ਦਿੱਤੀਆਂ। ਅਤੇ ਬੇਸਿਕਲੀ ਸਰ ਭਾਈ ਇਹ ਮੈਨੂੰ ਵੀ ਨਹੀਂ ਪਤਾ ਚੱਲ ਰਿਹਾ ਕਿ ਅੱਲਾਹ ਪਾਕ ਮੇਰੀ ਰੋਜ਼ੀ 'ਚ ਇੰਨੀ ਕੁ ਬਰਕਤ ਡਾਲ ਰਿਹਾ, ਇੰਨੀ ਕੁ ਬਰਕਤ ਡਾਲ ਰਿਹਾ ਜੀ। ਉਹਨਾਂ ਨੇ ਲਗਾਈ ਹੈ ਤਾਂ ਬਰਕਤ ਵੀ ਤਾਂ ਉਹਨਾਂ ਨੇ ਡਾਲਨੀ ਹੈ ਨਾ। ਅੱਛਾ ਇਰਫਾਨ ਭਾਈ, ਇਹ ਵਾਕਈ ਬੜਾ ਹਿਸਾਸ ਮਾਮਲਾ ਹੈ। ਜਬ ਨਿਆ ਨਿਆ ਸਟਾਰਟ ਕੀਆ, ਲੋਕੋਂ ਕੇ ਤਾਨੇ ਬਾਤੇਂ, ਔਰ ਲੋਕੋਂ ਨੇ ਤਾਂ ਸਰਾਇਆ ਤਾਂ ਨਹੀਂ ਹੋਗਾ, ਪਾਕਿਸਤਾਨ 'ਚ ਸਰਾਤੇ ਨਹੀਂ ਹੈ, ਕਿਆ ਅਸਰਾਤ ਹੋਗੇ ਤਬ ਆਪਕੇ ਉੱਪਰ ਜਬ ਆਪ ਕਹਤੇ ਯਾਰ ਸ਼ਹੀਦ ਕੁਰਾਨ ਪਾਕ ਮੁਝੇ ਦੇ ਦੇ, ਔਰ ਆਪ ਜਬ ਲੈ ਕੇ ਆਤੇ ਹੋਗੇ ਲੋਕ ਬਾਤੇਂ ਕਰਤੇ ਹੋਗੇ। ਯਾਰ ਜੀ ਬੜਾ ਅਹਿਸਾਸ ਮਾਮਲਾ, ਨਾ ਦਾੜੀ ਨਾ ਮੂਛੇ ਰੱਖੇਂਗੇ, ਇਹ ਬੰਦਾ ਕਿਸ ਕੰਮ ਕੋ ਚੱਲ ਪੜਾ ਜੀ। ਅਲਹਮਦੁਲਿਲਾ ਮੈਂ ਜਦੋਂ ਜ਼ਿਆਦਾ ਅਕਸਰੀਅਤ ਪੁਲਿਸ ਦੀ ਵਰਦੀ ਪਾ ਕੇ ਜਾਵਾਂ ਨਾ, ਫਿਰ ਲੋਕ ਮੇਰੇ 'ਤੇ ਇਤਬਾਦ ਕਰ ਲੈਂਦੇ, ਠੀਕ ਹੈ। ਅਤੇ ਸਟਾਰਟਿੰਗ ਵਿੱਚ ਮੈਨੂੰ ਬੜੀ ਤਨਕੀਦ ਹੋਈ ਸੀ, ਠੀਕ ਹੈ, ਅਤੇ ਅੱਲਾਹ ਦਾ ਸ਼ੁਕਰ ਹੈ ਹੁਣ ਤਕਰੀਬਨ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਚੱਲ ਗਿਆ ਕਿ ਇਹ ਸ਼ਹੀਦ ਕੁਰਾਨੇ ਪਾਕ ਇਕੱਠੀ ਕਰਦਾ, ਠੀਕ ਹੈ। ਹੁਣ ਮੈਨੂੰ ਅਕਸਰੀਅਤ ਇੰਨੇ ਜ਼ਿਆਦਾ ਫੋਨ ਆਉਂਦੇ ਹੈ ਨਾ, ਰੀਸੈਂਟਲੀ ਮੈਨੂੰ ਫੋਨ ਆਇਆ ਕਿ ਇੱਕ ਜਗ੍ਹਾ ਤੋਂ ਲਾਹੌਰ ਤੋਂ ਤਕਰੀਬਨ 3 ਟਰੱਕ ਸ਼ਹੀਦ ਕੁਰਾਨੇ ਪਾਕ ਦੇ ਪਏ ਹੋਏ, 3 ਟਰੱਕ। ਉਹ ਅਲਹਮਦੁਲਿਲਾ ਮੈਂ ਆਪਣੇ ਅਦਾਰੇ ਨਾਲ ਵੀ ਗੱਲ ਕੀਤੀ ਹੈ, ਠੀਕ ਹੈ, ਇਨਸ਼ਾਅੱਲਾ ਮੈਨੇਜ ਕਰ ਰਹੇ ਹਾਂ, ਇਨਸ਼ਾਅੱਲਾ ਉੱਥੇ ਭਿਜਵਾਉਣੇ ਰਹੋ। ਇਰਫਾਨ ਭਾਈ, ਲਾਸਟ ਆਪਸੇ ਇਜਾਜ਼ਤ ਚਾਹੂੰਗਾ, ਬਹੁਤ ਗਰਮੀ ਵੀ ਹੈ, ਮੈਂ ਆਪਸੇ ਇਹ ਚਾਹਤਾ ਹੂੰ ਕਿ ਪੰਜਾਬ ਪੁਲਿਸ ਕੀ ਵਰਦੀ ਡਾਲੀ ਹੈ, ਲੋਕ ਵੈਸੇ ਹੀ ਬੜਾ ਡਰਤੇ ਹੈ ਪੰਜਾਬ ਪੁਲਿਸ ਸੇ, ਔਰ ਮੁਝੇ ਇਹ ਬਤਾਏ ਕਿ ਪੰਜਾਬ ਪੁਲਿਸ ਕਾ ਕਹਿ ਕੇ, ਯਾਨੀ ਕਿ ਮੈਂ ਹੂੰ ਕੁਰਾਨ ਪਾਕ ਸ਼ਹੀਦ ਹੈ, ਮੈਂ ਆਪਕੋ ਨਹੀਂ ਦੇਣਾ ਚਾਹ ਰਹਾ, ਕਭੀ ਆਪਣੇ ਕਹਾ ਹੋਏ ਮੈਂ ਪੰਜਾਬ ਪੁਲਿਸ ਹਾਂ, ਕਿ ਕੁਰਾਨ ਪਾਕ ਦੇ ਦੇ, ਕਿਉਂਕਿ ਤੇਰੇ ਆਦਮੀ ਇਹ ਸੇਫ ਨਹੀਂ ਹੈ, ਇਹ ਹਮਾਰੇ ਆਦਮੀ ਸੇਫ ਹੈ, ਕਭੀ ਐਸਾ ਹੁਆ ਹੋ। ਨਹੀਂ ਸਰ, ਇਸ ਤਰ੍ਹਾਂ ਨਹੀਂ ਹੁੰਦਾ, ਇਹ ਮੁਹੱਬਤ ਹੁੰਦੀ ਹੈ, ਮੇਰਾ ਇਸ਼ਕ ਹੈ, ਮੇਰਾ ਮੈਨੂੰ ਜਨੂੰਨ ਹੈ ਇਸ ਕੰਮ ਦਾ, ਠੀਕ ਹੈ। ਅਤੇ ਵੈਸੇ ਵੀ ਮੈਂ ਜਦੋਂ ਲੋਕਾਂ ਕੋਲ ਜਾਂਦਾ ਨਾ, ਠੀਕ ਹੈ, ਵੈਸੇ ਵੀ ਉਹ ਮੈਨੂੰ ਦੇਖ ਕੇ ਨਾ ਕਿ ਅਲਹਮਦੁਲਿਲਾ ਹੁਣ ਤੱਕ ਸੀਰੀਅਸ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਚੱਲ ਗਿਆ, ਅਤੇ ਅਲਹਮਦੁਲਿਲਾ ਈਜ਼ੀਲੀ ਦੇ ਦਿੰਦੇ ਨੇ। ਅਭੀ ਤੱਕ ਆਈ ਜੀ ਪੰਜਾਬ ਸਾਹਿਬ ਨੇ ਆਪਕੋ ਆਪਣੇ ਪਾਸ ਬੁਲਾਇਆ ਨਹੀਂ, ਸਰਾਇਆ ਨਹੀਂ, ਜਾਂ ਉਨਕੇ ਤੱਕ ਇਹ ਪੈਗਾਮ ਪਹੁੰਚਿਆ ਨੇ? ਪਤਾ ਨਹੀਂ ਸਰ ਪਹੁੰਚਿਆ ਕਿ ਨਹੀਂ, ਲੇਕਿਨ ਅਸੀਂ ਤਾਂ ਆਈ ਜੀ ਸਾਹਿਬ ਨੂੰ ਮਾਸ਼ਾਅੱਲਾ ਸਰ, ਉਹ ਸਾਡੀ ਆਵਾਮ ਵਾਸਤੇ, ਸਾਡੀ ਪੁਲਿਸ ਮਹਿਕਮੇ ਵਾਸਤੇ ਮਾਸ਼ਾਅੱਲਾ ਬਹੁਤ ਅੱਛੇ ਕੰਮ ਕਰ ਰਹੇ ਨੇ, ਅਤੇ ਅੱਲਾਹ ਪਾਕ ਉਹਨਾਂ ਨੂੰ ਸਿਹਤ ਤੰਦਰੁਸਤੀ ਦੇ। ਅੱਲਾ ਜੀ, ਨਾਜ਼ਰਾਨ ਇਹ ਥੇ ਇਰਫਾਨ ਭਾਈ ਜੋ ਕਿ ਕੁਰਾਨੋ ਪਾਕ ਕੋ ਇਕੱਠਾ ਕਰਦੇ ਹੈ, ਕੁਰਾਨੇ ਪਾਕ ਜਿਤਨੇ ਵੀ ਸ਼ਹੀਦ ਪੜੇ ਹੈ ਉਨਕੋ ਇਕੱਠਾ ਕਰਦੇ ਹੈ, ਔਰ ਫਿਰ ਉਨਕੋ ਉਨਕੀ ਅਸਲ ਜਗ੍ਹਾ ਪਰ ਪਹੁੰਚਾਤੇ ਹੈ। ਇਹ ਡਿਊਟੀ ਇਨਕੀ ਦੁਨੀਆ ਕੇ ਕਿਸੀ ਸ਼ਖਸ ਨੇ ਨਹੀਂ ਲਗਾਈ, ਬਲਕਿ ਮੇਰੇ ਅੱਲਾਹ ਤਾਲਾ ਨੇ ਲਗਾਈ ਹੈ। ਨਾਜ਼ਰ ਗੁਲਾਮ, ਦੁਨੀਆ ਪੇ ਬਹੁਤ ਬਹੁਤ ਬਾਦਸ਼ਾਹ ਆਏ, ਆਏ ਜੰਗੀਰ ਮਕਬਰਾ ਦਿਖਾਤਾ ਹੂੰ, ਆਸਫ ਜਾਦ ਦਿਖਾਤਾ ਹੂੰ, ਬਾਦਸ਼ਾਹ ਮਸਜਿਦ ਦਿਖਾਤਾ ਹੂੰ, ਲੇਕਿਨ ਉਹ ਬਾਦਸ਼ਾਹ ਜਬ ਗਏ ਤੋ ਖਾਲੀ ਹਾਥ ਗਏ। ਲੇਕਿਨ ਇਰਫਾਨ ਭਾਈ ਇਤਨਾ ਬੜਾ ਕਾਮ ਕਰ ਰਹੇ ਹੈ ਕਿ ਮੈਂ ਆਪਕੋ ਬਤਾ ਦੂੰ, ਇੱਕ ਤੋ ਜੰਨਤ ਹੈ ਨਾ, ਉਹ ਮੇਰੇ ਅੱਲਾਹ ਕੀ ਜੰਨਤ ਹੈ, ਉਹ ਤੋ ਅੱਲਾਹ ਨੇ ਕਿਆਮਤ ਵਾਲੇ ਦਿਨ ਦੇਣੀ ਹੀ ਦੇਣੀ ਹੈ, ਲੇਕਿਨ ਇਹ ਜੋ ਜੰਨਤ ਕਮਾ ਰਹੇ ਨਾ ਦੁਨੀਆ ਮੇਂ, ਇਹ ਸਭਸੇ ਬੜੀ ਜੰਨਤ ਹੈ। ਨਜ਼ਰਾਮ, ਮਾਮੂਲੀ ਸੀ ਸੈਲਰੀ, ਲੇਕਿਨ ਇਤਨਾ ਬੜਾ ਕਾਮ, ਜੋ ਖਰਬੋਂ ਕਰੋੜੋਂ ਰੁਪਏ ਵੀ ਜਿਨਕੇ ਪਾਸ ਹੈ ਵੋ ਵੀ ਇਹ ਕਾਮ ਨਹੀਂ ਕਰਨਾ ਚਾਹਤੇ, ਲੋਕ ਇਸ ਟਾਈਮ ਪੈਸਾ ਕਮਾਉਣੇ ਪੇ ਲਗੇ ਹੋਏ ਹੈ, ਲੇਕਿਨ ਇਰਫਾਨ ਭਾਈ ਇਹ ਦੇਖੇ ਇੱਕ ਐਸਾ ਕਾਮ ਕਰ ਰਹੇ ਹੈ ਜੋ ਬਹੁਤ ਅਹਿਸਾਸ ਹੈ, ਅਹਿਸਾਸ ਇਸ ਤਰ੍ਹਾਂ ਹੈ ਕਿ ਲੋਕ ਇਸਕੋ ਜੋ ਹੈ ਨਾ ਵੋ ਜਲਦੀ ਕਿਸੀ ਕੇ ਉੱਪਰ ਟਰਸਟ ਨਹੀਂ ਕਰਤੇ, ਯਕੀਨ ਨਹੀਂ ਕਰਤੇ, ਲੇਕਿਨ ਮੇਰੇ ਅੱਲਾਹ ਨੇ ਯੇ ਫਰਮਾਇਆ ਥਾ ਕਿ ਕੁਰਾਨ ਪਾਕ ਕਾ ਕਿਆਮਤ ਤੱਕ ਮੈਂ ਆਪਣੇ ਉੱਪਰ ਜ਼ਿੰਮਾ ਲੇਤਾ ਹੂੰ, ਔਰ ਮੈਂ ਇਸਕੀ ਹਿਫਾਜ਼ਤ ਕਰੂੰਗਾ। ਤੋ ਨਾਜ਼ਰ ਕਰਾਮ, ਆਪ ਦੁਨੀਆ ਜਬ ਤੱਕ ਕਾਇਮ ਥੀ ਔਰ ਜਬ ਤੱਕ ਅਭੀ ਹੈ, ਆਪ ਦੇਖ ਲੈ ਕਿ ਮੇਰੇ ਅੱਲਾਹ ਨੇ ਹਮੇਸ਼ਾ ਕੁਰਾਨ ਪਾਕ ਕੀ ਹਿਫਾਜ਼ਤ ਕੀ ਹੈ, ਉਨਕੇ ਲੀਏ ਇਰਫਾਨ ਭਾਈ ਜੈਸੇ ਲੋਕ ਜੋ ਹੈ ਉਨਕੋ ਸਰਾਏ ਆਪ ਲੋਕ, ਨਾ ਕਿ ਬਾਤੇਂ ਸੁਣਾਏ। ਇਰਫਾਨ ਭਾਈ, ਕੋਈ ਲਾਸਟ ਪੇ ਹਮਾਰੇ ਯੰਗ ਗੈਸਟ ਕੋ ਕੁਛ ਕਹਿਣਾ ਚਾਹਤੇ ਹੋ? ਸਰ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਲਾਹੌਰ ਦੇ ਵਿੱਚ ਕੰਮ ਕਰ ਰਿਹਾ, ਠੀਕ ਹੈ, ਅਗਰ ਕਿਸੇ ਵੀ ਜਗ੍ਹਾ 'ਤੇ ਤੁਸੀਂ ਦੇਖੋ ਸ਼ਹੀਦ ਕੁਰਾਨੇ ਪਾਕ ਜਾਂ ਸ਼ਹੀਦ ਵਰਕ ਕੋਈ ਨਹੀਂ ਲੈ ਕੇ ਜਾ ਰਿਹਾ, ਕੋਈ ਨਹੀਂ ਉਠਾ ਰਿਹਾ, ਤਾਂ ਤੁਸੀਂ ਮੇਰਾ ਨੰਬਰ ਚਲਾ ਦਿਓ, ਅਲਹਮਦੁਲਿਲਾ ਮੈਂ ਉੱਥੋਂ ਕਲੈਕਟ ਕਰਾਂਗਾ। ਅਤੇ ਦੂਸਰੀ ਗੱਲ, ਯੰਗ ਵਾਸਤੇ ਅਗਰ ਕੋਈ ਮੇਰੇ ਨਾਲ ਸ਼ਾਮਿਲ ਹੋਣਾ ਚਾਹੁੰਦਾ ਇਸ ਨੇਕ ਕੰਮ ਦੇ ਵਿੱਚ, ਤਾਂ ਮੈਂ ਆਪਣੇ ਇਲਾਕੇ 'ਚ ਇਕੱਠਾ ਕਰਿਓ, ਹਮੇਂ ਕਾਲ ਕਰਿਆ, ਹਮ ਇਨਸ਼ਾਅੱਲਾ ਮੈਂ ਔਰ ਆਈ ਜੀ ਪੰਜਾਬ ਸਾਹਿਬ ਆਪਸੇ ਰਿਕੁਐਸਟ ਕਰਦੇ ਹੈ ਕਿ ਆਪਨੇ ਬਹੁਤ ਸਾਰੇ ਲੋਕਾਂ ਕੋ ਆਪਣੇ ਪਾਸ ਬੁਲਾ ਕਰ ਐਪਰੀਸ਼ੀਏਟ ਕੀਆ ਹੈ, ਔਰ ਵੋ ਦੁਨੀਆ ਕੇ ਕਾਮੋ ਕੇ ਲੀਏ ਕੀਆ ਹੈ, ਲੇਕਿਨ ਇਰਫਾਨ ਭਾਈ ਇੱਕ ਐਸਾ ਕਾਮ ਕਰ ਰਹੇ ਹੈ ਜੋ ਕੁਦਰਤ ਨੇ ਇਨਕੋ ਦਿਆ ਹੈ। ਤੋ ਆਪਸੇ ਗੁਜ਼ਾਰਿਸ਼ ਹੈ ਕਿ ਇਰਫਾਨ ਭਾਈ ਕੋ ਆਪਣੇ ਪਾਸ ਬੁਲਾਏ ਔਰ ਇਸ ਕਾਮ ਕੇ ਲੀਏ ਸਰਾਏ। ਪੰਜਾਬ ਪੁਲਿਸ ਕੇ ਯੇ ਨੌਜਵਾਨ ਇਤਨਾ ਬੜਾ ਕਾਮ ਕਰ ਰਹੇ ਹੈ ਕਿ ਸ਼ਹਾਦਤ ਕੀ ਜੋ ਮੌਤ ਹੈ ਉਸ ਵੀ ਬੜਾ ਇਹ ਕਾਮ ਹੈ। ਨਾਜ਼ਰ ਕਰਾਮ, ਇਹ ਆਪਣੀ ਡਿਊਟੀ ਵੀ ਕਰਦੇ ਹੈ ਔਰ ਇਹ ਡਿਊਟੀ ਵੀ ਕਰਦੇ ਹੈ, ਦੁਨੀਆਦਾਰੀ ਤਾਂ ਪੂਰੀ ਕਰ ਰਹੇ ਹੈ ਲੇਕਿਨ ਅੱਲਾਹ ਕੀ ਦੀ ਹੋਈ ਡਿਊਟੀ ਵੀ ਜੋ ਹੈ ਉਹ ਵੀ ਪੂਰੀ ਕਰ ਰਹੇ ਹੈ। ਅੱਜ ਪੰਜਾਬ ਸਾਹਿਬ, ਅਗਰ ਆਪ ਮੇਰੀ ਵੀਡੀਓ ਦੇਖ ਰਹੇ ਹੈ ਜਾਂ ਆਪ 'ਚ ਨੀਚੇ ਅਹੁਦੇਦਾਰ ਮੇਰੀ ਵੀਡੀਓ ਦੇਖ ਰਹੇ ਹੈ, ਤਾਂ ਖੁਦਾ ਰਾ ਇਰਫਾਨ ਭਾਈ ਕੋ ਆਪਣੇ ਪਾਸ ਬੁਲਾਏ ਔਰ ਇਸ ਕੁਦਰਤੀ ਕਾਮ ਮੇਂ ਆਪ ਵੀ ਇਨਕਾ ਸਾਥ ਦੇਂ। ਆਪਣਾ ਖਿਆਲ ਰੱਖੇਂ, ਆਪਣੇ ਮੇਜ਼ਬਾਨ ਕੋ ਇਜਾਜ਼ਤ ਦੇਂ, ਅੱਲਾਹ ਹਾਫਿਜ਼।